सन्मान योग गुरु की साजी हुई गुरु रूप साध संगत जी, सतगुरु महाराज सच्चे पातशाह जी ने कृपा कीती है। अज असी ऋषि बाल्मीक जी भगत बाल्मीक जी की संपूर्ण कथा सरवण करांगे, क्योंकि बहुत लोग आ उन्होंने ये ऋषि जी का नाम तो सुनिया है भगत बाल्मीक जी का, पर उन्हां नूं इहदा पूर्ण रूप विच इतिहास नहीं पता। कई संगत दे मन विच सवाल भी आ, शंका भी आ कि किसी सिख कवि ने बाल्मीक जी की गल कीती आ। तां बिल्कुल जी, भाई गुरदास जी ने अपनी वार विच उन्हां दा जिक्र कीता है, बाटै मान समार दा बैठा बाल्मीक बटवाड़ा, पूरा सतगुर भेटिया मन विच होआ खिंजो ताड़ा। तां आओ जी आपां सारी कथा इह बाल्मीक जी ऋषि जी की कथा किवें आ, पहलां दा जीवन किद्दां सी, बाद विच किवें इधर आ गए भगती वाले मार्ग ते, एडे वड्डे विद्वान किवें बन गए, रामायण दे करता किवें हो गए, सब कुछ किवें वापरिया, संपूर्ण कथा एक मन एक चित हो के सरवण करिए जी। भाई गुरदास जी कहिंदे पहली आप दी उम्र विच ना ये बाल्मीक जिहड़े सीगे बंधेल खंड दे जंगलां विच राह मारी करके अपने माता पिता परिवार की पालना करते होंगे सी, मनुखा नू मार लेना लुट लेना इस तरह की जिंदगी सी। देखो तो इन्हां वास्ते बंदे नू मार देना मामूली जी गल सी, भी बंदा मारना आपां कहिंदे खेड पई आ, पर मार दिंदे सी कादी खातर, चार पैसों की खातर। एक दिन इसे जंगल विच्चों दी सप्त ऋषि मरीच मात्र पुला पुलतास करत अंग ते विशिष्ट बड़े पढ़े लिखे विद्वान ते ओह जदों लंघे आ ना ते बाल्मीक नूं की पता भी महापुरख रब दे प्यारे आ, भी पढ़े लिखे ने विशिष्ट जिहड़े गुरु हन ऋषि बहुत ज़्यादा विद्वान सीगे, ते बाल्मीक ने उन्हां नूं भी घेरा पा लिया। सुभा सीगा जी, सुभा बंदे दा कित्थे टलदा, आदतां पक जांदियां ने, जदों पक जांदियां बुढ़ियां हो जांदियां इन्हां नूं बदलना बहुत औखा है। तो अपना सुभा सी जदों उन्हां नूं घेर लिया, ये प्रतापी महात्मा सीगे सारे, एक नहीं दो नहीं पूरे सत्त सीगे। गुरु प्यारिओ देखो मरीच दी अपनी कमाई आ, इस तरह पुला दी पुलतास दी करत अंग ते विशिष्ट दी, इन्ना तेज प्रताप देख के बाल्मीक दा हिरदा कुछ नरम हो गया। महात्मा जी कहण लगे भलिया पुरखा तू लुट मार क्यों करदा। बाल्मीक दा सीधा उत्तर सीगा बिल्कुल डंडे वांग भी मैं तां अपने परिवार नूं पालदा, भी होर मेरे कोल चारा ही नहीं कोई। महात्मा जी कहण लगे फिर भाई ये तां चंगी गल नहीं, तैनूं मेहनत करनी चाहीदी आ। महात्मा जी कहण लगे देखो जी, जिहड़ा मेहनत करके अपने परिवार नूं पालण विच आनंद आ उह इन्हां लुट्टां खूहां दे विच्चों कदे भी नहीं। मारन नूं लोचै घणा कढ ना हंगै हथ उघाड़ा, सतगुर मनुआ राखिया होए ना आवै उच्छो हाड़ा। तो ये चीज़ा जड़ियाँ तू करदा ये ठीक नहीं हैगियाँ। महात्मा जी कहण लगे तू कहना ना भी परिवार की खातर करदा, तो पहला घर जा के पुछ के आ, जिस दिन तेनू ये भैड़े कर्मा की सज़ा मिलेगी कि तेरे परिवार के मैंबर तेरी सज़ा विच हथ बटाउणगे। बाल्मीक महात्मा जी का हुक्म मन्या, क्योंकि इन्हां ऋषियां दे चेहरे उपर तेज ही इन्ना सीगा, नाम दी कमाई वाले सी। हुक्म मन के घरे पहुंचिया, माता पिता घरवाली पुत्र धीआं सारिआं नूं इकट्ठे कर लिया, ते हुक्म मन्या सीगा, कहण लगा मैनूं इउं दसो भी इह जिहड़े मैं पाप करदा, लोकां दे गले वढदा, चीज़ां लुट के लिआउंदा, तुहानूं पालदा, मैनूं दसो जदों जमा वल्लों मार पऊगी तुसीं मेरा साथ दोगे, हिस्सा वंडाओगे। ये उत्तर सुन के सारा परिवार कहण लगा भी तेनू की हो गया, अज कहो जीआं गल्लां करन लग पिया, असी तां रोटी खानी आ, असी तेनू कदों आख्या भी तू लुट मार के सानू भोजन छका, बाकी जमा दी फाही विच्चों असी तेनू बिल्कुल नहीं छड़ा सकते, क्योंकि बंदे दा साथ शमशान घाट तक हुंदा कब्रस्तान तक हुंदा, इदों अगे तां लेखा तू देना, इन्हां पापां दी सज़ा तू कल्ला ही भोगेगा। ये उत्तर उन्हें सुनिया, कदे दिमाग ही नहीं सी गया इस पासे। देखो पापी बंदे नूं फिर उदों पाप ही प्यारा लगदा,
ਇਹ ਚੀਜ਼ਾਂ ਵੱਲ ਕਿੱਥੇ ਧਿਆਨ ਜਾਂਦਾ ਜੀ, ਇੰਨਾ ਬੰਦਾ ਸੋਚਣ ਲੱਗ ਜੇ ਫਿਰ ਤਾਂ ਪਾਪ ਹੀ ਨਾ ਕਰੇ, ਹਿਰਦਾ ਕੰਬ ਗਿਆ ਉਹਦਾ। ਦੇਖੋ ਵੀ ਜਿਹੜੇ ਪਰਿਵਾਰ ਦੀ ਖਾਤਰ ਮੈਂ ਅੱਜ ਤੱਕ ਅਨੇਕਾਂ ਲੋਕਾਂ ਦਾ ਖੂਨ ਕੀਤਾ, ਮਾਇਆ ਲੁੱਟੀ, ਪਾਪਾਂ ਦੀਆਂ ਪੰਡਾਂ ਬੰਨੀਆਂ, ਇਹ ਮੇਰੇ ਸਾਥੀ ਨਹੀਂ ਬਣੇ, ਮੈਨੂੰ ਇਕੱਲੇ ਨੂੰ ਪਾਪਾਂ ਦੇ ਫਲ ਭੁਗਤਣੇ ਪੈਣੇ ਆ, ਅਤੇ ਮੈਂ ਇਹਨਾਂ ਦੀ ਖਾਤਰ ਪਾਪ ਕਿਉਂ ਕਰਾਂ। ਦੇਖੋ ਜੀ ਮਨ ਬਦਲ ਗਿਆ, ਮਹਾਤਮਾ ਜੀ ਪਾਸ ਪੁੱਜਿਆ, ਉਹਨਾਂ ਦੇ ਰਿਸ਼ੀ ਜੀ ਦੇ ਪੈਰ ਫੜ ਲਿਆ, ਬੇਨਤੀਆਂ ਕਰਨ ਲੱਗਾ, ਮਹਾਤਮਾ ਜੀ ਹੁਣ ਮੈਥੋਂ ਜਿਹੜੀਆਂ ਗਲਤੀਆਂ ਹੋ ਗਈਆਂ ਉਹਨਾਂ ਵਾਸਤੇ ਰਸਤਾ ਵੀ ਦੱਸੋ ਜੀ। ਔਗਣ ਸਭ ਪ੍ਰਗਾਸਿਅਣ, ਰੋਜ਼ਗਾਰ ਹੈ ਇਹੋ ਅਸਾੜਾ, ਘਰ ਵਿੱਚ ਪੁੱਛਣ ਘੱਲਿਆ, ਅੰਤਕਾਲ ਹੈ ਕੋਈ ਅਸਾੜਾ, ਕੋੜ ਮੜਾ ਚੌਖੰਨੀਏ, ਕੋਈ ਨਾ ਬੇਲੀ ਕਰਦੇ ਝਾੜਾ, ਸੱਚ ਦਰੜਾਏ ਉਧਾਰਿਅਨ, ਟੱਪ ਨਿਖੱਥਾ ਉੱਪਰ ਵਾੜਾ, ਗੁਰਮੁਖ ਲੰਘੇ ਪਾਪ ਪਹਾੜਾ। ਤਾਂ ਇਹ ਧਾੜਵੀ ਬਣਿਆ ਹੋਇਆ ਸੀਗਾ ਬਾਲਮੀਕ ਰਿਸ਼ੀ, ਤਾਂ ਫਿਰ ਕਹਿਣ ਲੱਗੇ ਮੈਨੂੰ ਰਾਹ ਦਿਖਾਓ, ਅਤੇ ਵੱਡੇ ਭਾਗਾਂ ਨਾਲ ਅੱਜ ਦਰਸ਼ਨ ਹੋ ਗਏ ਆ ਮਹਾਂਪੁਰਖੋ, ਮੇਰਾ ਪਾਰ ਉਤਾਰਾ ਕਰਕੇ ਜਾਓ, ਇਹ ਪਾਪ ਮੇਰੇ ਸਿਰੋਂ ਕਿਵੇਂ ਲੈਣਗੇ, ਮੇਰੀ ਜ਼ਿੰਦਗੀ ਤਾਂ ਬੇਅਰਥੀ ਹੋ ਗਈ। ਬਹੁਤ ਨਿਮਰਤਾ ਪੂਰਵਕ ਤਰਲੇ ਮਿਹਨਤਾਂ ਕਰਨ ਲੱਗਾ। ਮਹਾਤਮਾ ਜੀ ਕਹਿਣ ਲੱਗੇ ਠੀਕ ਆ, ਰਾਮ ਨਾਮ ਦਾ ਉਪਦੇਸ਼ ਦਿੱਤਾ, ਆਖਿਆ ਅਹਿੰਸਾ ਅਤੇ ਕ੍ਰੋਧ ਦਾ ਤਿਆਗ ਕਰਕੇ ਰਾਮ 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 ਦਾ ਨਾਮ ਜਪਣਾ ਹੈ, ਫਿਰ ਦੁਬਾਰਾ ਜਦੋਂ ਅਸੀਂ ਆਵਾਂਗੇ ਤੈਨੂੰ ਤੱਤ ਗਿਆਨ ਦਾ ਉਪਦੇਸ਼ ਦੇ ਕੇ ਜਾਵਾਂਗੇ। ਇਸ ਪਿੱਛੋਂ ਮਹਾਤਮਾ ਜੀ ਚਲੇ ਗਏ। ਬਾਲਮੀਕ ਉਹ ਜਗ੍ਹਾ 'ਤੇ ਬੈਠ ਕੇ ਬੇਸਮਝੀ ਕਾਰਨ ਰਾਮ ਦੀ ਥਾਂ 'ਤੇ ਉਹ ਮਰਾ ਮਰਾ ਸ਼ਬਦ ਦਾ ਜਾਪ ਕਰਨ ਲੱਗ ਪਿਆ। ਭੁੱਲ ਗਿਆ ਵੀ ਰਿਸ਼ੀ ਜੀ ਕਿਹੜਾ ਜਾਪ ਦੇ ਕੇ ਗਏ, ਕਿਹਾ ਤਾਂ ਉਹਨਾਂ ਨੇ ਰਾਮ ਰਾਮ ਸੀਗਾ, ਉਹ ਅਗਰ ਜਿਹੜੇ ਅੱਖਰ ਸੀਗੇ ਨਾ ਅਤੇ ਉਹ ਅੱਗੇ ਪਿੱਛੇ ਕਰ ਦਿੱਤੇ ਜੀ। ਰਾਮ ਦੀ ਥਾਂ ਮਰਾ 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 ਇਸ ਤਰ੍ਹਾਂ ਸ਼ਬਦ ਦਾ ਜਾਪ ਕਰਿਆ ਅਤੇ ਇਹਨੂੰ 12 ਸਾਲ ਬਤੀਤ ਹੋ ਗਏ। ਹੁਣ ਇੱਥੇ ਦੇਖੋ ਜੀ, 12 ਸਾਲ ਤਪੱਸਿਆ ਕੀਤੀ, ਘੋਰ ਤਪ ਕੀਤਾ, ਇਹ ਉਡੀਕ ਕਰਨਾ, ਕਈ ਵਾਰੀ ਜਦੋਂ ਆਪਾਂ ਨੂੰ ਕਿਸੇ ਦੀ ਉਡੀਕ ਕਰਨੀ ਪੈ ਜੇ, ਉਡੀਕ ਵਰਗਾ ਕੋਈ ਤਸੀਹਾ ਨਹੀਂ ਹੁੰਦਾ, ਇਹ 1-2 ਸਾਲਾਂ ਦੀ ਗੱਲ ਨਹੀਂ, ਪੂਰੇ 12 ਸਾਲ ਦੀ ਗੱਲ ਆ। ਜਦੋਂ 12 ਸਾਲ ਇਹ ਸਾਰੀਆਂ ਚੀਜ਼ਾਂ ਉੱਥੇ ਕਰ ਲਈਆਂ ਜੀ, ਅਤੇ ਬਾਲਮੀਕ ਜੀ ਉਹ ਅਸਥਾਨ 'ਤੇ ਬੈਠ ਗਏ, ਅਤੇ ਇਹ ਉਦਾਲੇ ਜਿਹੜੀ ਮਿੱਟੀ ਸੀ ਉਹਦੀ ਬਰਮੀ ਬਣ ਗਈ ਹੈ, ਘਾਹ ਫੂਸ ਉੱਗ ਗਿਆ, ਪਰ ਬਾਲਮੀਕ ਜੀ ਦੀ ਰਸਨਾ ਮਰਾ ਸ਼ਬਦ ਦਾ ਜਾਪ ਕਰਦੀ ਕਰਦੀ ਰਾਮ ਰਾਮ ਦਾ ਜਾਪ ਆਪਣੇ ਆਪ ਹੀ ਕਰਨ ਲੱਗ ਪਈ। ਭੋਲੇ ਭਾਏ ਮਿਲੇ ਰੁਗਰਾਇਆ, ਕਿਉਂਕਿ ਤੁਸੀਂ ਬੋਲ ਕੇ ਦੇਖਿਓ, ਮਰਾ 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 ਜਦੋਂ ਕਹੀ ਚੱਲੋਗੇ ਆਪ ਹੀ ਉਹ ਰਾਮ ਬਣ ਜਾਏਗਾ। ਜਦੋਂ ਜ਼ਿਆਦਾ ਵਾਰ ਤੁਸੀਂ ਵਾਰ ਵਾਰ ਇਹਨੂੰ ਦੁਹਰਾਓਗੇ ਨਾ ਤਾਂ ਉਹ ਰਾਮ ਰਾਮ ਹੀ ਹੋਵੇਗਾ। ਤਾਂ ਉਹ ਇਸ ਤਰ੍ਹਾਂ ਭਾਈ ਉਹ ਤਾਂ ਭੋਲੇ ਭਾਅ ਦੇ ਵਿੱਚ ਕਰ ਗਏ ਨਾ, ਵੀ ਨਹੀਂ ਪਤਾ ਸੀ, ਇੱਕ ਭੁੱਲ ਹੋ ਗਈ, ਪਰ ਉਹ ਰਾਮ ਰਾਮ ਹੀ ਜਪਿਆ ਗਿਆ, ਸੁਰਤ ਪ੍ਰਭੂ ਜੀ ਦੇ ਚਰਨਾਂ ਨਾਲ ਜੁੜ ਗਈ ਆ। ਰਾਹ ਮਾਰ ਧਾੜਵੀ, ਲੋਕਾਂ ਨੂੰ ਲੁੱਟਣ ਵਾਲਾ ਲੁਟੇਰਾ, ਬਾਲਮੀਕ ਇੱਕ ਆਤਮਾ ਮਹਾਤਮਾ ਬਣ ਗਿਆ, ਗਿਆਨੀ ਬਣ ਗਿਆ। 12 ਸਾਲ ਬੀਤ ਗਏ, ਪਿੱਛੋਂ ਮਹਾਤਮਾ ਜੀ ਆਏ। ਜਿਸ ਜਗ੍ਹਾ 'ਤੇ ਬਾਲਮੀਕ ਤਪੱਸਿਆ ਕਰਨ ਬੈਠਾ ਸੀ ਉਹਦੇ ਉੱਪਰ ਇੱਕ ਬਰਮੀ ਵੇਖੀ ਆ, ਅਤੇ ਉੱਪਰ ਘਾਹ ਫੂਸ ਉੱਗਿਆ ਵੇਖਿਆ, ਵੀ ਐਡੀ ਵੱਡੀ ਇਹ ਖੁੱਡ ਜੀ ਬਣੀ ਪਈ ਆ। ਬਹੁਤ ਹੈਰਾਨ ਹੋ ਗਏ, ਇੱਧਰ ਉੱਧਰ ਵੇਖਣ ਲੱਗੇ, ਅੰਤ ਉਹਨਾਂ ਬਰਮੀ ਨੂੰ ਢਾਉਣਾ ਸ਼ੁਰੂ ਕੀਤਾ, ਮਿੱਟੀ ਪਰਾ ਕਰਕੇ ਜਦੋਂ ਪਾਸੇ ਕੀਤੀ ਨਾ ਹਟਾਈ ਆ, ਰਾਮ ਰਾਮ ਕਰ ਰਹੇ ਬਾਲਮੀਕ ਨੂੰ ਰਿਸ਼ੀ ਜੀ ਨੇ ਬਾਹਰ ਕਢਵਾਇਆ ਵਸਿਸ਼ਠ ਜੀ ਨੇ, ਅਤੇ ਬਹੁਤ ਅਸਚਰਜ ਹੋਏ ਅਤੇ ਦੇਖਿਆ ਵੀ ਬਾਲਮੀਕ ਕਿੰਨਾ ਧੁੰਦਾ ਪੱਕਾ ਨਿਕਲਿਆ, ਬਚਨਾਂ ਦਾ ਸੱਚਾ ਨਿਕਲਿਆ, ਪੂਰਨ ਆਤਮ ਗਿਆਨ ਦੀ ਦਾਤਾਂ ਨੂੰ ਮਿਲ ਹੀ ਚੁੱਕੀ ਸੀ। ਮਹਾਤਮਾ ਜੀ ਨੇ ਸਾਰੇ ਮਹਾਂਪੁਰਖ ਜਿਹੜੇ ਸੀ ਪਿਆਰ ਸਤਿਕਾਰ ਨਾਲ ਆਸ਼ੀਰਵਾਦ ਦਿੱਤਾ, ਚੰਗੀਆਂ ਰੂਹਾਂ ਸੀ, ਕਿਰਪਾ ਦ੍ਰਿਸ਼ਟੀ ਕਰਕੇ ਚਲੇ ਗਏ। ਇੰਨੀ ਸੂਝ, ਇੰਨੀ ਆਤਮ ਦ੍ਰਿਸ਼ਟੀ ਮਿਲ ਗਈ, ਇਹਨਾਂ ਨੇ ਫਿਰ ਰਿਸ਼ੀ ਬਣ ਗਏ ਅਤੇ ਰਾਮ ਚੰਦਰ ਜੀ ਦੇ ਜੀਵਨ ਤੋਂ ਲਗਭਗ 1000 ਸਾਲ ਪਹਿਲਾਂ ਹੀ ਰਾਮਾਇਣ ਵਿੱਚ ਕੀ ਹੋਵੇਗਾ ਸੰਸਕ੍ਰਿਤ ਵਿੱਚ ਉਹਦੀ ਰਚਨਾ ਕੀਤੀ, 1000 ਸਾਲ ਪਹਿਲਾਂ। ਭਵਿੱਖਵਾਕ, ਭਵਿੱਖ ਬਚਨ ਕਹਿ ਦਈਏ, ਕੋਈ ਅਤਕਥਨਾ ਨਹੀਂ, ਇਹ ਅਤਕਥਨ ਬਚਨ ਨਹੀਂ, ਵੀ ਇਹ ਕਹਿਣੇ ਤੋਂ ਪਰੇ ਨਹੀਂ, ਇਹ ਸੱਚ ਆ। ਹੇ ਨਿਜ ਆਤਮਾ, ਵੇਖ ਭੀਲ ਜਾਤੀ ਦੇ ਬਾਲਮੀਕ ਨੇ
रब जी की भगती बनी ते ऋषि बालमीक बन गए। ये पदवी रब दे सिमरन करके प्राप्त हुई आ, साध संगत की कृपा नाल प्राप्त हुई आ। इस वास्ते ऐ मेरी आत्मा मेरी जिंदड़ी ए, तू भी गुरु अर्जन देव जी महाराज सच्चे पातशाह जी का फरमान मन ला, तेरिया संतां जाचों चरण रेन, ले मस्तक लावो कर कृपा देन। महापुरखां दी संगत करके प्रेमा भगती दी दात प्राप्त कर ला, खंडे बाटे दा अमृत पान करके संत खालसा सज के सेवा सिमरन दी कमाई करके बंदिया तू भी अपने जीवन नू सोहना बना। दरगाह दे विच अकाल पुरख जी दे पवित्र चरणा विच गुरु मेहर सदका लीन हो जा, ये तेरे ते कृपा हो जावेगी ना। इस तरह गुरु प्यारे हो ते एक बालमीक दूजा भी होया, रे चित चेत चेत अचेत काहे ना बालमीक देख, किस जात ते के पदे अमरेओ राम भगत वसेख। ये भगत रविदास जी ने जिक्र किया है जी अपने पावन शब्द दे विच। ये जड़े महापुरख आ उन्होंने फिर ये रामायण दे करता नू बालमीक पहला ते बालमीक दूजा, ये इस तरह इन्हों का अंतर करके कथा बड़ी सुंदर लिखी है जी ग्रंथ दे विच। ते मैं तुहानू भगत रविदास जी का पावन शब्द सरवण करवा दा, बहुत सुंदर है ऋषि बालमीक जी दे सत्कार विच। कहिंदे ऐ मेरे गाफल मन रब नू सिमरिया कर, रे चित चेत चेत अचेत अपने रब नू याद कर, क्यों काहे ना बालमीकै देख। ऐ मेरे मना तू ऋषि बालमीक जी वल क्यों नहीं वेखदा, क्यों उन्हां दा जीवन नहीं पढ़दा, किस जात ते के पदे अमरेओ राम भगत वसेख। ये नीवी जात तो बड़े वड्डे दर्जे ते उपड़ गए हो, ये वड्याई परमात्मा की भगती दे कारण उन्होंने पाई है। किन्नी नीवी जाति तो वो किड्डे वड्डे मरतबे नू अपड़े, स्वान सत्र आजात सब ते कृष्ण लावै हेत। ते बालमीक जिहड़ा सी ना ते वो कहन लगे भी कुत्तियां दे वैरी सीगे पहला, सब लोकां नालों चंडाल सी, पर उन्हें फिर बाद विच संतां महापुरखां तो उपदेश लैके रब नाल प्यार कीता। लोग बपरा क्या असरा है तीन लोक प्रवेश। ये जिहड़े बालमीक जी सीगे इन्हां दी सोभा एक जुग दो जुग नहीं तिन्ना जुगां विच होई आ, आपां जाणदे हां जी। ये नीचे ऊच करै मेरा गोविंद काहू ते ना डरै। ते ये जिहड़े बालमीक जी सीगे इन्हां दा जीवन इदां सी, इदां दा बन गया सी वी कुत्तियां नूं भी मार दिंदे सीगे, छड्डदे नहीं सीगे, आए गए नूं तां लुटदे ही सीगे, क्योंकि ये जिहड़े कूकर हुंदे आ ये राखी करते होंगे। इन्होंने बड़े पाप किए आ जी, बहुत कुछ किया है, पर गल तो असल में यह आ भी इन्हों का जोड़ा जीवन आ वो किमें नीच तो ऊच बन गया, क्योंकि नीच जात हर जपते हैं उत्तम पद भी पाए। लोग बपरा क्या सरा है तीन लोग प्रवेश। आप एक जीवन की महिमा करिए बालमीक ऋषि जी की, उन्होंने महिमा तो तिना जहाना अंदर फैली हुई है। ये सब कुछ नाम नू ही आपां कह सकते हैं, उदियां बरकतां। अजामल पिंगला लुभत कुंचर गए हर कै पास, ये अजामल पापी पिंगला नाम बेशवा जो जनकपुर दे विच रहिंदी सीगी उहदी गल करिए आपां। ते ये बदक जिन्हें संतां दी आग्या मन के पंछी रूप चतुरभुज नू फड़ लिया सीगा, ये कुंचर ये सारे जिहड़े हाथी आ ना जिहड़े के भगती विच लीन आ रब अगे अरदासां करदे, ऐसी दुरमत निस्तरे तू क्यों ना तरे रविदास। क्योंकि हाथी सी कोई फस गया सी जाल दे विच, रब अगे अरदासां कीतियां, वाहिगुरु ने उहदा भी छुटकारा करवाया। हे रविदास जदों इहो जे तर गए आ इन्नी भैड़ी मत वाले तां तू क्यों सागर तो इह समुंदर तो क्यों ना तरेंगा, तू गुरु अगे अरदास कर। इस तरह कहण दा भाव इह आ कि ये जो सब कुछ है ये दृष्टांत दिते हुए भी अजामल पापी वर्गे तर गए, वो बेशवा भी तर गई आ, साध संगत विच आके एडे एडे पापी तर गए आ। ते ये जिहड़ा हाथी सीगा ना ये सराप करके ना फिर वह हाथी बनया होया सीगा, ते ये गंधर्व जो दैवल रिखी दा शराप हो गया सी, बाद विच ने रब अगे अरदास की, भगवान जी ने इहनू बंधना तो मुक्त करवाया।
ਇਹ ਭਾਗਵਤ ਦੇ 8ਵੇਂ ਸਕੰਧ ਦੇ ਦੂਜੇ ਅਧਿਆਇ ਵਿੱਚ ਇਹ ਕਥਾ ਜਿਹੜੀ ਆ ਉਹ ਦਰਜ ਆ। ਤਾਂ ਰਹੋ ਵਿਚਾਰ, ਇਵੇਂ ਹੀ ਇਹ ਪਿੰਗਲਾ ਜਨਕਪੁਰੀ ਵਿੱਚ ਰਹਿਣ ਵਾਲੀ ਗਣਕਾ, ਨਾਮ ਪਹਿਲਾਂ ਪਿੰਗਲਾ ਸੀਗਾ, ਅਤੇ ਇੱਕ ਦਿਨ ਇਹਨੇ ਧਨੀ ਸੁੰਦਰ ਜਵਾਨ ਦੇਖਿਆ, ਉਹਦੇ 'ਤੇ ਮੋਹਿਤ ਹੋ ਗਈ, ਪਰ ਉਹਦੇ ਪਾਸ ਨਹੀਂ ਆਇਆ। ਪਿੰਗਲਾ ਦੀ ਸਾਰੀ ਰਾਤ ਬੇਚੈਨੀ ਵਿੱਚ ਬੀਤੀ ਆ। ਅੰਤ ਨੂੰ ਮਨ 'ਚ ਵਿਰਾਗ ਪੈਦਾ ਹੋ ਗਿਆ ਵੀ ਮੈਂ ਇਹੋ ਜਿਹੇ ਪ੍ਰੇਮ ਤੋਂ ਕੀ ਕਰਾਉਣਾ, ਮੈਂ ਰੱਬ ਦਾ ਨਾਮ ਕਿਉਂ ਨਹੀਂ ਜਪਦੀ। ਜਪਿਆ ਅਤੇ ਚੰਗਾ ਫਲ ਮਿਲ ਗਿਆ, ਸਿਮਰਨ ਵਿੱਚ ਲਾਗੀ ਮੁਕਤੀ ਹੋ ਗਈ ਸੀ। ਤਾਂ ਇਹੋ ਜਿਹੀ ਮੰਦੀ ਬੁੱਧੀ ਵਾਲੀ ਮੁਕਤ ਹੋ ਗਏ, ਐ ਰਵਿਦਾਸ ਐਸੇ ਦੁਰਮਤ ਨਿਸਤਰੇ, ਤੂੰ ਕਿਉਂ ਨਾ ਤਰੇ ਰਵਿਦਾਸ। ਤਾਂ ਭਗਤ ਜੀ ਕਹਿੰਦੇ ਤੂੰ ਵੀ ਤਰੇਂਗਾ। ਭਗਤ ਰਵਿਦਾਸ ਜੀ ਆਪਣੇ ਆਪ ਨੂੰ ਸੰਬੋਧਨ ਕਰਕੇ ਕਹਿ ਰਹੇ ਆ ਵੀ ਨਾਮ ਜਪਿਆ ਕਰ ਰੱਬ ਦਾ। ਤਾਂ ਇਹ ਜਿਸ ਸਮੇਂ ਕ੍ਰਿਸ਼ਨ ਜੀ ਨੇ ਮਥੁਰਾ ਵਿਖੇ ਅਵਤਾਰ ਧਾਰਿਆ ਉਦੋਂ ਬਾਲਮੀਕ ਦੂਜਾ ਉਹਦਾ ਜ਼ਿਕਰ ਆਉਂਦਾ ਹੈ। ਸੰਤਾਂ ਨੇ ਇਸ ਤਰ੍ਹਾਂ ਕਥਾ ਲਿਖੀ, ਮਹਾਂਪੁਰਖਾਂ ਨੇ। ਉਸ ਸਮੇਂ ਚੰਡਾਲਾਂ ਦੇ ਘਰੇ ਬਾਲਮੀਕ ਦਾ ਜਨਮ ਹੋਇਆ। ਜਦੋਂ ਪਾਂਡਵਾਂ ਨੇ ਸ਼੍ਰੀ ਕ੍ਰਿਸ਼ਨ ਜੀ ਦੀ ਸਹਾਇਤਾ ਨਾਲ ਕੌਰਵਾਂ ਦਾ ਨਾਸ਼ ਕੀਤਾ ਤਾਂ ਯੁਧਿਸ਼ਠਰ ਨੇ ਕੁਲ ਹੱਤਿਆ ਦੇ ਪਾਪ ਤੋਂ ਬਚਣ ਲਈ ਅਸਮੇਧ ਜੱਗ ਕੀਤਾ। ਜੱਗ ਦੇ ਸੰਪੂਰਨ ਹੋਣ ਦਾ ਪਤਾ ਲੱਗਣ ਵਾਸਤੇ ਉਹਨਾਂ ਇੱਕ ਸੰਖ ਨੂੰ ਉੱਚੀ ਥਾਂ 'ਤੇ ਰੱਖਿਆ। ਇਹ ਨਿਸ਼ਚਾ ਕਰ ਲਿਆ ਵੀ ਜਦੋਂ ਸੰਖ ਆਪੇ ਵੱਜੇਗਾ ਸਮਝ ਲਵਾਂਗੇ ਜੱਗ ਸੰਪੂਰਨ ਹੋ ਗਿਆ। ਜੱਗ ਆਰੰਭ ਹੋਇਆ, ਅਨੇਕ ਪ੍ਰਕਾਰ ਦੀਆਂ ਸਬਜ਼ੀਆਂ ਭੋਜਨ ਵੀ ਸਾਡੇ ਪਾਪ ਲੈ ਜਾਣਗੇ ਵੀ ਇੰਨੇ ਬੰਦਿਆਂ ਦੀ ਹੱਤਿਆ ਕੀਤੀ ਆ, ਮਠਿਆਈਆਂ ਤਿਆਰ ਕਰਵਾਈਆਂ ਯੁਧਿਸ਼ਠਰ ਨੇ। ਸਾਰੇ ਰਿਸ਼ੀ ਮੁਨੀ ਸਾਧ ਸੰਤ ਬ੍ਰਾਹਮਣ ਭੋਜਨ ਛਕਣ ਆਏ ਆ। ਅੰਨ ਛਕਣ ਉਪਰੰਤ ਦੱਖਣਾ ਲੈ ਕੇ ਵਾਪਸ ਗਏ, ਪਰ ਸ਼ੰਖ ਵੱਜਿਆ ਹੀ ਨਹੀਂ, ਕਮਾਲ ਦੀ ਗੱਲ। ਪਾਂਡਵ ਲੱਗੇ ਵਿਚਾਰ ਕਰਨ ਵੀ ਕੀ ਹੋ ਗਿਆ, ਇਹ ਸੰਖ ਨਹੀਂ ਵੱਜਿਆ। ਕਹਿੰਦੇ ਭਗਵਾਨ ਕ੍ਰਿਸ਼ਨ ਜੀ ਤੋਂ ਪੁੱਛਦੇ ਆ, ਉਹ ਜਾਣਦੇ ਆ। ਉਹਨਾਂ ਨਾਲ ਗੱਲ ਕੀਤੀ, ਕ੍ਰਿਸ਼ਨ ਜੀ ਕਹਿੰਦੇ ਵੀ ਰਾਜਨ ਆਪਣੇ ਇੱਥੇ ਨਗਰੀ ਦੇ ਵਿੱਚ ਕੋਈ ਮਹਾਂਪੁਰਖ ਰਹਿੰਦੇ ਆ, ਬਾਲਮੀਕ ਉਹਨਾਂ ਦਾ ਨਾਮ ਆ, ਵੱਡੇ ਤਪੱਸਵੀ ਰਿਸ਼ੀ ਆ, ਤੂੰ ਉਹਨਾਂ ਦੀ ਪਰਵਾਹ ਨਹੀਂ ਕੀਤੀ ਜਿਸ ਕਾਰਨ ਸੰਖ ਨਹੀਂ ਵੱਜਿਆ, ਉਹਨਾਂ ਨੂੰ ਬੁਲਾਓ, ਭੋਜਨ ਛਕਾਓ। ਯੁਧਿਸ਼ਠਰ ਨੇ ਆਖਿਆ, ਭਗਵਾਨ ਜੀ ਆਪ ਅਵਤਾਰ ਹੋ, ਤੁਹਾਡੇ ਨਾਲੋਂ ਵੱਡਾ ਮਹਾਂਪੁਰਖ ਕਿਹੜਾ। ਭਗਵਾਨ ਜੀ ਕਹਿੰਦੇ ਇੱਦਾਂ ਨਹੀਂ, ਪ੍ਰਭੂ ਜੀ ਦੇ ਭਗਤ ਸਾਰਿਆਂ ਤੋਂ ਵੱਡੇ ਹੁੰਦੇ ਆ, ਰੱਬ ਦੇ ਭਗਤ। ਮੈਂ ਅਜਿਹੇ ਭਗਤਾਂ ਨੂੰ ਦਿਨੇ ਰਾਤ ਲੱਭਦਾ ਫਿਰਦਾ ਜਿਹੜੇ ਬਾਲਮੀਕ ਜੀ ਵਰਗੇ, ਪਰ ਜੀਆਂ ਨੂੰ ਭਾਗਾਂ ਤੋਂ ਬਿਨਾਂ ਅਜੇ ਮਹਾਂਪੁਰਖਾਂ ਦੇ ਦਰਸ਼ਨ ਨਹੀਂ ਹੁੰਦੇ। ਫਿਰ ਕ੍ਰਿਸ਼ਨ ਜੀ ਕਹਿੰਦੇ, ਭਾਈ ਜੇ ਚਾਹੁੰਦੇ ਹੋ ਨਾ ਪਾਂਡਵੋ ਤੁਸੀਂ ਆਪਣਾ ਜੱਗ ਪੂਰਾ ਕਰਨਾ, ਵੀ ਇਹ ਅਸਮੇਧ ਜੱਗ ਵੱਡਾ ਜੱਗ ਜਿਹੜਾ ਪੂਰਾ ਕਰਨਾ, ਤਾਂ ਉਹਨਾਂ ਨੂੰ ਇੱਥੇ ਬੁਲਾਉਣਾ ਹੀ ਪਵੇਗਾ। ਫਿਰ ਉਹਨਾਂ ਨੇ ਕੀ ਕੀਤਾ, ਇਹ ਸੱਦਾ ਪੱਤਰ ਭੇਜਣ ਵਾਸਤੇ ਕਿਸੇ ਨੂੰ ਤਾਂ ਭੇਜਣਾ ਹੀ ਪੈਣਾ ਸੀ ਨਾ, ਭੀਮ ਅਤੇ ਅਰਜਨ ਨੂੰ ਭੇਜਿਆ ਵੀ ਨਿਮਰਤਾ ਪੂਰਵਕ ਸੱਦਾ ਪੱਤਰ ਦਿਓ। ਦੋਨਾਂ ਨੇ ਜਾ ਕੇ ਬੇਨਤੀ ਕੀਤੀ, ਪਰ ਬਾਲਮੀਕ ਜੀ ਨੇ ਉੱਤਰ ਦਿੱਤਾ, ਭੀਮ ਜੀ ਮੈਂ ਤਾਂ ਨੀਚ ਜਾਤ ਦਾ ਚੰਡਾਲ ਆਦਮੀ ਹਾਂ, ਛੱਜ ਛਾਨਣੀ ਗੰਢ ਤੁੱਪ ਕੇ ਗੁਜ਼ਾਰਾ ਕਰਦਾ, ਇਹ ਜੱਗ ਤਾਂ ਰਿਸ਼ੀਆਂ ਮੁਨੀਆਂ ਮਹਾਂਪੁਰਖਾਂ ਦੇ ਹੋਇਆ ਕਰਦੇ ਆ, ਉਹਨਾਂ ਦੇ ਚਰਨਾਂ ਨਾਲ ਸੰਪੂਰਨ ਹੁੰਦੇ ਆ, ਜੇ ਮੈਂ ਚਲਾ ਗਿਆ ਤਾਂ ਅਪਵਿੱਤਰ ਹੋ ਜਾਵੇਗਾ, ਸੋ ਤੁਸੀਂ ਜਾਓ। ਬਾਕੀ ਜੇਕਰ ਰਾਜਾ ਜੀ ਮੈਨੂੰ ਬਹੁਤਾ ਤੰਗ ਕਰਨਗੇ ਨਾ ਤਾਂ ਮੈਂ ਰਾਜ ਭਾਗ ਵੀ ਛੱਡ ਦਿਆਂਗਾ। ਬਾਕੀ ਕ੍ਰਿਸ਼ਨ ਭਗਵਾਨ ਜੀ ਦਾਸ ਨੂੰ ਸਭ ਦੇ ਸਾਹਮਣੇ ਲਿਆਉਣਾ ਚਾਹੁੰਦੇ ਆ, ਪਰ ਮੈਨੂੰ ਕੋਈ ਲਾਲਚ ਨਹੀਂ ਇਹਦਾ। ਜਦੋਂ ਇਹ ਬਚਨ ਸੁਣ ਕੇ ਅਰਜਨ ਨੇ ਬੇਨਤੀ ਕੀਤੀ, ਮਹਾਤਮਾ ਜੀ ਹੁਣ ਤੁਸੀਂ ਸਾਡੇ 'ਤੇ ਪਰਉਪਕਾਰੀ ਕਰ ਦਿਓ, ਮਿਹਰਬਾਨੀ ਕਰ ਦਿਓ। ਬਾਲਮੀਕ ਜੀ ਨੇ ਅਰਜਨ ਜੀ ਦੇ ਜਿਹੜਾ ਪ੍ਰੇਮ ਸੀਗਾ ਉਹ ਸ਼ਬਦ ਵੇਖੇ ਆ, ਅਗਲੇ ਦਿਨ ਜਾਣ ਦਾ ਇਕਰਾਰ ਕਰਦੇ ਆ। ਅਰਜਨ ਨੇ ਆ ਕੇ ਸਾਰੀ ਵਾਰਤਾ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੂੰ ਦੱਸੀ ਆ। ਕ੍ਰਿਸ਼ਨ ਜੀ ਨੇ ਦ੍ਰੋਪਦੀ ਨੂੰ ਖੱਟ ਰਸ ਭਰਪੂਰ ਭੋਜਨ ਤਿਆਰ ਕਰਨ ਲਈ ਆਖਿਆ, ਭੋਜਨ ਤਿਆਰ ਕੀਤੇ ਗਏ ਆ। ਦੂਜੇ ਦਿਨ ਬਾਲਮੀਕ ਜੀ ਰੱਬ ਦਾ ਸਿਮਰਨ ਕਰਦੇ ਆ ਗਏ ਆ। ਭਗਵਾਨ ਕ੍ਰਿਸ਼ਨ ਜੀ ਨੇ ਆਪ ਉੱਠ ਕੇ ਆਦਰ ਸਤਿਕਾਰ ਨਾਲ ਉਹਨਾਂ ਦੇ ਚਰਨ ਧੋਤੇ ਆ, ਆਸਨ 'ਤੇ ਬਿਠਾਇਆ। ਦ੍ਰੋਪਦੀ ਨੇ ਹਰ ਪ੍ਰਕਾਰ ਦੇ ਭੋਜਨ ਪਰੋਸ ਕੇ ਲਿਆਂਦੇ ਆ ਜੀ। ਬਾਲਮੀਕ ਜੀ ਨੇ ਸਾਰਿਆਂ ਨੂੰ ਇਕੱਠੇ ਕਰਕੇ ਮਿਲਗੋਬਾ ਜਿਹਾ ਬਣਾ ਕੇ ਛਕ ਲਿਆ, ਪਰ ਸ਼ੰਖ ਬਹੁਤ ਧੀਮੀ ਆਵਾਜ਼ ਨਾਲ ਵੱਜਿਆ। ਅਸਲ ਵਿੱਚ ਜੱਗ ਨੂੰ ਸੰਪੂਰਨ ਕਰਨ ਲਈ ਜਿੰਨੀ ਉਹ ਸ਼ੰਖ ਦੀ ਆਵਾਜ਼ ਹੋਣੀ ਚਾਹੀਦੀ ਸੀ ਓਨੀ ਨਹੀਂ ਹੋਈ, ਬਹੁਤ ਧੀਮੀ ਜਿਹੀ ਆਵਾਜ਼ ਦੇ ਵਿੱਚ ਵੱਜਿਆ, ਮੱਧਮ ਜਿਹੀ ਆਵਾਜ਼ ਵਿੱਚ। ਦੁਬਾਰਾ ਫਿਰ ਕਾਰਨ ਲੱਭਿਆ, ਜਾਂਚ ਪੜਤਾਲ ਹੋਈ, ਦ੍ਰੋਪਦੀ ਤੋਂ ਪੁੱਛਿਆ। ਦ੍ਰੋਪਦੀ ਕਹਿੰਦੀ, ਸੱਚੀ ਗੱਲ ਕਹਾਂ
ਵੀ ਮੇਰੇ ਮਨ ਦੇ ਅੰਦਰ ਨਾ ਨਫ਼ਰਤ ਜੀ ਪੈਦਾ ਹੋ ਗਈ ਕਿ ਇੱਕ ਨੀਚ ਜਾਤ ਵਾਲਾ ਬੰਦਾ ਮੇਰੇ ਤਿਆਰ ਕੀਤੇ ਖੱਟ ਰਸ ਭੋਜਨ ਦੀ ਇਹਨੇ ਕਦਰ ਨਹੀਂ ਪਾਈ। ਇਕੱਲੇ ਇਕੱਲੇ ਛਕਣ ਦੀ ਥਾਂ ਸਾਰੇ ਭੋਜਨ ਨੂੰ ਮਿਲ ਗੋਭਾ ਜਿਹਾ ਬਣਾ ਕੇ ਛਕ ਲਿਆ, ਵੀ ਇਕੱਲੀ ਇਕੱਲੀ ਚੀਜ਼ ਖਾ ਲੈਂਦਾ। ਅਤੇ ਜਿਵੇਂ ਕਿ ਬਹੁਤ ਤਰ੍ਹਾਂ ਦੀਆਂ ਦਾਲਾਂ ਬਣਾਈਆਂ ਸੀ, ਇੱਕੋ ਹੀ ਉਹ ਡੂੰਘੇ ਵਿੱਚ ਪਾ ਕੇ ਛੱਕ ਗਿਆ। ਇਹੋ ਜਿਹੀ ਮੰਦ ਭਾਵਨਾ ਮੇਰੇ ਮਨ 'ਚ ਆ ਗਈ। ਕ੍ਰਿਸ਼ਨ ਜੀ ਨੇ ਦੁਬਾਰਾ ਹੁਕਮ ਕੀਤਾ, ਭਾਈ ਨਫ਼ਰਤ ਤਿਆਗ ਕੇ ਦੁਬਾਰਾ ਬਾਲਮੀਕ ਜੀ ਨੂੰ ਸੱਦੋ, ਲੰਗਰ ਛਕਾਓ, ਫਿਰ ਸੰਖ ਵੱਜੂਗਾ। ਫਿਰ ਜਿਧਿਸ਼ਟਰ ਜੀ ਆਪ ਗਏ ਨਿਰਮਾਣ ਹੋ ਕੇ। ਜਦੋਂ ਬਾਲਮੀਕ ਨੇ ਦੇਖਿਆ ਵੀ ਇਹ ਜਿਧਿਸ਼ਟਰ ਆਪ ਆ ਰਿਹਾ, ਉੱਠ ਕੇ ਰਾਜੇ ਨੂੰ ਨਮਸਕਾਰ ਕੀਤੀ ਆ, ਰਾਜਨ ਦੇ ਰਾਜਾ ਆਪ ਜੀ ਨੇ ਬਹੁਤ ਕਿਰਪਾ ਕੀਤੀ ਆ, ਦਾਸ ਗਰੀਬ ਦੇ ਘਰੇ ਚਰਨ ਪਾਏ ਆ। ਰਾਜੇ ਨੇ ਨਿਮਰਤਾ ਪੂਰਵਕ ਦੁਬਾਰਾ ਲੰਗਰ ਛਕਣ ਦਾ ਸੱਦਾ ਪੱਤਰ ਦਿੱਤਾ, ਬਾਲਮੀਕ ਜੀ ਨੇ ਪ੍ਰਵਾਨ ਕਰ ਲਿਆ। ਰਿਸ਼ੀ ਜੀ ਨੇ ਜੋ ਦੇਖਿਆ ਵੀ ਇਹਨੇ ਨਿਮਰਤਾ ਵਿੱਚ ਕਹਿ ਰਹੇ ਆ। ਜਦੋਂ ਫਿਰ ਕ੍ਰਿਸ਼ਨ ਜੀ ਨੇ ਦੁਬਾਰਾ ਦੇਖਿਆ ਨਾ ਬਾਲਮੀਕ ਜੀ ਆ ਰਹੇ ਆ, ਪਿਆਰ ਨਾਲ ਅੱਗੋਂ ਹੋ ਕੇ ਮਿਲੇ ਆ, ਪਿਆਰ ਨਾਲ ਗਲ ਲਾਇਆ, ਆਪ ਹੀ ਬਾਲਮੀਕ ਜੀ ਨੂੰ ਰਸੋਈ 'ਚ ਲੈ ਗਏ ਆ, ਸੋਹਣਾ ਆਸਣ ਵਿਛਾਇਆ, ਚਰਨ ਧੋ ਕੇ ਆਦਰ ਨਾਲ ਬਿਠਾਇਆ, ਦਰੋਪਦੀ ਨੇ ਥਾਲ ਪਰੋਸ ਕੇ ਰੱਖਿਆ। ਪਹਿਲਾਂ ਵਾਂਗੂ ਬਾਲਮੀਕ ਜੀ ਨੇ ਮਿਲ ਗੋਭਾ ਕਰਕੇ ਭਗਵਾਨ ਜੀ ਨੂੰ ਭੋਗ ਲਵਾਇਆ, ਖਾਣਾ ਸ਼ੁਰੂ ਕੀਤਾ। ਜਿਉਂ ਜਿਉਂ ਬਾਲਮੀਕ ਜੀ ਆਪਣੇ ਮੂੰਹ ਵਿੱਚ ਬੁਰਕੀਆਂ ਪਾਉਣ, ਤਿਉਂ ਤਿਉਂ ਸ਼ੰਖ ਦਾ ਸ਼ਬਦ ਉੱਚਾ ਗੰਭੀਰ ਗੂੰਜਣਾ ਆਰੰਭ ਹੋ ਗਿਆ, ਜਿਵੇਂ ਸੰਖ ਦੀ ਆਵਾਜ਼ ਹੁੰਦੀ ਆ। ਧੁਨੀ ਨੂੰ ਸੁਣ ਕੇ ਸਾਰੇ ਲੋਕ ਜਕਾਰੇ ਕਰਨ ਲੱਗੇ ਆ, ਸਾਰੇ ਪਦਾਰਥ ਇਕੱਠੇ ਕਰਨ ਦਾ ਕਾਰਨ। ਜਦੋਂ ਬਾਲਮੀਕ ਜੀ ਤੋਂ ਪੁੱਛਿਆ ਤਾਂ ਉਹਨਾਂ ਨੇ ਆਖਿਆ, ਕ੍ਰਿਸ਼ਨ ਭਗਵਾਨ ਜੀ, ਇਹ ਮੈਂ ਦੁਚਿੱਤੀ ਵਿੱਚ ਸੀਗਾ ਵੀ ਪਹਿਲਾਂ ਤੁਹਾਨੂੰ ਖੱਟੇ ਪਦਾਰਥ ਦਾ ਭੋਗ ਲਵਾਵਾਂ ਕਿ ਮਿੱਠੇ ਦਾ, ਮੈਂ ਫੈਸਲਾ ਹੀ ਨਹੀਂ ਕਰ ਸਕਿਆ। ਅੰਤ ਨੂੰ ਮੈਂ ਸਾਰੇ ਪਦਾਰਥ ਇਕੱਠੇ ਕਰ ਲਏ। ਇਸ ਉਪਰੰਤ ਭਗਵਾਨ ਜੀ ਨੇ ਆਖਿਆ, ਸ਼੍ਰੀ ਕ੍ਰਿਸ਼ਨ ਜੀ ਨੇ ਵੀ, ਜਿਧਿਸ਼ਟਰ ਜੀ, ਰਸਾਂ ਕਸਾਂ ਨੂੰ ਮੂਰਖ ਲੋਕ ਗ੍ਰਹਿਣ ਕਰਦੇ ਆ, ਪ੍ਰਭੂ ਭਗਤ ਤਾਂ ਸਿਰਫ ਰਾਮ ਨਾਮ ਦਾ ਰਸ ਮਾਣਦੇ ਆ। ਉਆ ਤੇ ਊਤਮ ਗਨੋ ਚੰਡਾਲਾ, ਨਾਨਕ ਜੇ ਮਨ ਬਸੇ ਗੋਪਾਲਾ। ਤਾਂ ਗੁਰਬਾਣੀ ਦੇ ਪਵਿੱਤਰ ਫੁਰਮਾਨ ਦੇ ਅਨੁਸਾਰ ਨਾਮ ਜਪਣ ਵਾਲਾ ਨੀਚ ਚੰਡਾਲ ਵੀ ਤਿੰਨਾਂ ਲੋਕਾਂ ਵਿੱਚ ਪੂਜਣ ਯੋਗ ਹੋ ਜਾਂਦਾ, ਸਭ ਨਾਲੋਂ ਉੱਤਮ ਹੋ ਜਾਂਦਾ, ਜਿਹਦੇ ਮਨ ਵਿੱਚ ਰੱਬ ਜੀ ਦਾ ਪਾਵਨ ਨਾਮ ਵਸ ਜਾਂਦਾ। ਇਸ ਵਾਸਤੇ ਤੂੰ ਵਾਹਿਗੁਰੂ ਦੇ ਪਵਿੱਤਰ ਨਾਮ ਦਾ ਜਾਪ ਕਰਕੇ ਭਾਈ ਉੱਤਮ ਪਦਵੀ ਪਾ ਲਏਗਾ। ਘਰ ਵਿੱਚ ਪੁੱਛਣ ਘੱਲਿਆ, ਅੰਤਕਾਲ ਹੈ ਕੋਈ ਅਸਾੜਾ, ਕੋੜ ਮੜਾ ਚੌਖਨੀਏ ਕੋਈ ਨਾ ਬੇਲੀ ਕਰਦੇ ਝਾੜਾ, ਸੱਚ ਦ੍ਰਿੜਾਏ ਉਧਾਰਿਅਨ ਟੱਪ ਨਿਕੱਥਾ ਉੱਪਰ ਵਾੜਾ, ਗੁਰਮੁਖ ਲੰਘੇ ਪਾਪ ਪਹਾੜਾ। ਇਹ ਚੀਜ਼ਾਂ ਸਾਰੀਆਂ ਹੁੰਦੀਆਂ ਨੇ ਜੀ। ਇਸ ਤਰ੍ਹਾਂ ਬਾਲਮੀਕ ਪਹਿਲਾ, ਬਾਲਮੀਕ ਦੂਜਾ, ਭਾਵ ਕਿ ਪਹਿਲਾਂ ਵਾਲਾ ਜੀਵਨ ਅਤੇ ਦੂਜਾ ਜੀਵਨ, ਦੇਖੋ ਪਾਸੇ ਹੀ ਬਦਲ ਗਏ ਨਾ। ਇਸ ਕਰਕੇ ਮੈਂ ਇਹ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਮਹਾਂਪੁਰਖਾਂ ਨੇ ਇਹ ਇਸ ਤਹਿ 'ਤੇ ਚੀਜ਼ ਨੂੰ ਇਹ ਦ੍ਰਿਸ਼ਟਾਂਤ ਦੇ ਦੇ ਕੇ ਬੜੀ ਸੁੰਦਰ ਕਥਾ ਆਪਣੀ ਪੁਸਤਕ ਵਿੱਚ ਬਹੁਤ ਲੰਮਾ ਸਮਾਂ ਪਹਿਲਾਂ ਦਰਜ ਕੀਤੀ ਸੀ। ਗੁਰੂ ਦੀ ਕਿਰਪਾ ਹੋਈ ਆ, ਰਿਸ਼ੀ ਬਾਲਮੀਕ ਜੀ, ਭਗਤ ਬਾਲਮੀਕ ਜੀ ਆਪਾਂ ਕਹਿ ਦਈਏ, ਤਾਂ ਉਹਨਾਂ ਦੀ ਸਾਂਝ ਆਪ ਜੀ ਦੇ ਨਾਲ ਪਾਈ ਗਈ ਆ। ਜਿਸ ਤਰ੍ਹਾਂ ਭਗਤ ਰਵਿਦਾਸ ਜੀ ਨੂੰ ਲੋਕ ਸ਼ੂਦਰ ਸ਼ੂਦਰ ਕਹਿੰਦੇ ਸੀ, ਨਾਮਦੇਵ ਜੀ ਨੂੰ ਲੋਕਾਂ ਨੇ ਧੱਕੇ ਮਾਰੇ ਸੀ, ਭਗਤ ਰਵਿਦਾਸ ਜੀ ਨੂੰ ਲੋਕ ਚਮਾਰ ਕਹਿੰਦੇ ਸੀ, ਬਹੁਤ ਗੱਲਾਂ ਬਣਾਉਂਦੇ ਸੀਗੇ। ਪਰ ਇਸ ਤਰ੍ਹਾਂ ਗੁਰੂ ਪਿਆਰਿਓ, ਇਹ ਜਿਹੜਾ ਨਾਮ ਜਪੇਗਾ ਨਾ, ਉਹਦੀ ਚੜ੍ਹਦੀ ਕਲਾ ਹੋਣੀ ਹੋਣੀ ਆ, ਉਹਨੂੰ ਕੋਈ ਰੋਕ ਨਹੀਂ ਸਕਦੀ ਦੁਨੀਆ ਦੀ ਤਾਕਤ। ਤਾਂ ਆਪਾਂ ਵੀ ਆਓ ਭਾਈ, ਰੱਬ ਦਾ ਨਾਮ ਜਪੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ, ਭੁੱਲ ਚੁੱਕ ਦੀ ਖਿਮਾ ਜੀ। ਸਤਿਗੁਰੂ ਮਹਾਰਾਜ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਬਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਸਿੱਖਿਆ ਬੜੀ ਵੱਡੀ ਮਿਲ ਗਈ ਆ, ਮਹਾਂਪੁਰਖਾਂ ਦਾ ਸਤਿਕਾਰ ਕਿਵੇਂ ਕਰਨਾ, ਲੰਗਰ ਦੀ ਇੱਕ ਮਰਿਆਦਾ ਕੀ ਹੈ, ਸਭ ਕੁਝ ਪਤਾ ਲੱਗ ਗਿਆ। ਨਿਮਰਤਾ ਬੜੀ ਜ਼ਰੂਰੀ ਆ, ਜੇ ਕਿਸੇ ਨੂੰ ਘਰ ਵਿੱਚ ਬੁਲਾ ਕੇ ਪ੍ਰਸ਼ਾਦਾ ਛਕਾਉਣਾ, ਜੇ ਮਨ ਵਿੱਚ ਵਿਚਾਰ ਰੱਖਣੇ ਆ, ਛਕਾਇਆ ਪੂਰਾ ਵੀ ਨਹੀਂ ਲੱਗਣਾ, ਇਹ ਵੀ ਆਪਾਂ ਨੂੰ ਪਤਾ ਲੱਗ ਗਿਆ। ਸਤਿਗੁਰੂ ਜੀ ਕਿਰਪਾ ਕਰਨ, ਦੇਹੋ ਸੱਜਣੇ ਅਸੀਸੜੀਆਂ, ਜਿਉਂ ਹੋਵੇ ਸਾਹਿਬ ਸਿਉਂ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।